ਆਓ ਮੇਰੇ ਪਿਆਰੇ ਬੱਚਿਓ, ਤੁਹਾਡਾ ਸਵਾਗਤ ਹੈ ਅੱਜ ਦੀ ਕਲਾਸ ਚ। ਆਪਾਂ ਪੰਜਾਬੀ ਪੁਸਤਕ ਚ ਪੰਜਾਬੀ ਵਰਮਾਲਾ ਕਰ ਰਹੇ ਸੀ ਤੇ ਹੁਣ ਆਪਾਂ ਅੱਗੇ ਵਧਦੇ ਆ। ਬੁਲਾਵੇ ਅੱਖਰ ਸ਼ੁਰੂ ਕਰਦੇ ਆ। ਚੱਚਾ ਚਾਬੀ, ਖੱਖਾ ਖੀਰਾ, ਜੱਜਾ ਜਹਾਜ, ਢੱਡਾ ਢੋਲ, ਨਣਾ ਨਿੰਬੂ, ਭੱਬਾ ਪਾਂਡੇ, ਲੱਲਾ ਲੱਡੂ, ਫੱਫਾ ਫਲ, ਤੱਤਾ ਤਬਲਾ, ਠੱਠਾ ਥੱਪਾ, ਰਾੜਾ ਘੜੀ, ਘੱਗਾ ਕਰ, ਹਾਹਾ ਹਾਥੀ, ਐੜਾ ਅੰਗੂਰ, ਗੱਗਾ ਗਮਲਾ, ਝੱਜਾ ਝੰਡਾ, ਯਈਆ ਯੱਕਾ, ਧੱਧਾ ਧਾਗਾ, ਬੱਬਾ ਬਾਂਦੜ, ਰਾਣਾ ਲੱਸਣ, ਪੱਪਾ ਪਤੰਗ, ਥੱਥਾ ਥੈਲਾ, ਡੱਡਾ ਡਮਰੂ, ਇੰਗਾ ਕੰਗਣ, ਸੱਸਾ ਸੇਬ। ਅੱਗੇ ਵਧਦੇ ਆ ਬੱਚਿਓ। ਕੱਕਾ ਕੇਲਾ, ਈੜੀ ਇੱਟ, ਛੱਛਾ ਛਤਰੀ, ਇੰਗਾ ਜੰਝ, ਊੜਾ ਉੱਠ, ਦੱਦਾ ਦੁੱਧ, ਟੈਂਕਾ ਟਮਾਟਰ, ਮੰਮਾ ਮਛਲੀ, ਰਾ ਰਾ ਰੰਗ, ਵੱਬਾ ਵਾਚਾ, ਗੱਗਾ ਗੁਬਾਰੇ, ਖੱਖਾ ਖਰਬੂਜਾ, ਲੱਲਾ ਬੱਦਲ, ਜੱਜਾ ਜੰਜੀਰ, ਸੱਸਾ ਸੇਰ, ਫੱਫਾ ਫੀਤੇ। ਅੱਗੇ ਵਧਿਆ ਬੱਚਿਓ। ਤਸਵੀਰ ਅਨੁਸਾਰ ਬਿੰਦੂ ਮਿਲਾਓ ਅਤੇ ਰੰਗ ਭਰੋ। ਚਲੋ ਹੁਣ ਆਹ ਤਸਵੀਰ ਹੈ, ਇੱਥੇ ਸਾਨੂੰ ਸਾਰੇ ਅੱਖਰ ਮਿਲਾਣੇ ਨੇ ਤੇ ਫਿਰ ਉਹਦੇ ਚ ਰੰਗ ਭਰਨਾ ਹੈ। ਇੱਥੋਂ ਸ਼ੁਰੂ ਕੀਤਾ ਗਿਆ ਬੱਚਿਓ, ਊੜੇ ਤੋਂ ਸ਼ੁਰੂ ਕੀਤਾ ਗਿਆ। ਆਪਾਂ ਹੌਲੀ ਹੌਲੀ ਅੱਗੇ ਵਧਾਂਗੇ ਤੇ ਚਲੋ ਸ਼ੁਰੂ ਕਰਦੇ ਆ। ਆਪਾਂ ਰੰਗ ਪਹਿਲਾਂ ਤਸਵੀਰ ਬਣਾਉਣਾ ਫਿਰ ਰੰਗ ਭਰਾਂਗੇ। ਊੜਾ ਉੱਠ, ਐੜਾ ਅੰਗੂਰ, ਈੜੀ ਇੱਟ, ਸੱਸਾ ਸੇਬ, ਹਾਹਾ ਹਾਥੀ, ਕੱਕਾ ਕੇਲਾ, ਖੱਖਾ ਖੀਰਾ, ਗੱਗਾ ਗਮਲਾ, ਗੱਗਾ ਕਰ, ਇੰਗਾ ਕੰਗੜ। ਅੱਗੇ ਵਧਦੇ ਆ। ਚੱਚਾ ਚਾਬੀ, ਛੱਛਾ ਛਤਰੀ, ਜੱਜਾ ਜਹਾਜ, ਝੱਜਾ ਝੰਡਾ, ਫਿਰ ਉਸ ਤੋਂ ਬਾਅਦ ਇੰਨਾ ਜੰਝ, ਟੈਂਕਾ ਟਮਾਟਰ, ਠੱਠਾ ਠੱਪਾ, ਡੱਡਾ ਡੱਡੂ, ਢੱਡਾ ਢੋਲ, ਨਾਣਾ ਲੱਸਣ, ਤੱਤਾ ਤਬਲਾ, ਥੱਥਾ ਥੈਲਾ, ਦੱਦਾ ਦੁੱਧ, ਧੱਧਾ ਧਾਗਾ, ਨੰਨਾ ਨਿੰਬੂ।
ਪਤੰਗ, ਫੱਫਾ ਫੁੱਲ, ਬੱਬਾ ਬਾਂਦਰ, ਬੱਬਾ ਭਾਂਡੇ, ਮੰਮਾ ਮਛਲੀ, ਯਈਆ ਯੱਕਾ, ਰਾ ਰਾ ਰੰਗ, ਲੱਲਾ ਲੱਡੂ, ਵੱਵਾ ਵਾਜਾ, ਰਾੜਾ ਘੜੀ। ਇਹ ਹੋ ਗਿਆ ਬੱਚੋ ਸਾਡਾ ਪੰਜਾਬੀ ਵਰਣਮਾਲਾ ਖਤਮ, ਤੇ ਇਹਨੂੰ ਆਪਾਂ ਵਾਪਸ ਆ ਕੇ ਜੇ ਜੋੜਨਾ ਹੋਇਆ ਕੂੜੇ ਨਾਲ ਜੋੜ ਦਾਂਗੇ। ਠੀਕ ਹੈ ਬੱਚਿਓ, ਆ ਬਣ ਗਈ ਤੁਹਾਡੀ ਤਿੱਤਲੀ। ਹੁਣ ਤੁਸੀਂ ਲੈਣਾ ਠੀਕ ਠੀਕ ਮਾਰਿਓ। ਆਪਾਂ ਇੱਕ ਵਾਰ ਫੇਰ ਜੇ ਤੁਸੀਂ ਚਾਹੁੰਦੇ ਹੋ ਆਪਾਂ ਇੱਕ ਵਾਰ ਫੇਰ ਊੜੇ ਤੋਂ ਸ਼ੁਰੂ ਕਰਕੇ ਅਖੀਰ ਤੱਕ ਪੜ ਲੈਂਦੇ ਹਾਂ। ਆਓ ਸ਼ੁਰੂ ਕਰਦੇ ਹਾਂ ਦੁਬਾਰਾ ਤੋਂ। ਮੇਰੇ ਪਿੱਛੇ ਪਿੱਛੇ ਬੋਲਿਓ ਮੇਰੇ ਬੱਚਿਓ, ਆਪਾਂ ਇੱਥੋਂ ਸ਼ੁਰੂ ਕਰਾਂਗੇ। ਠੀਕ ਹੈ, ਊੜਾ ਉੱਠ, ਐੜਾ ਅੰਗੂਰ, ਈੜੀ ਇੱਟ, ਸੱਸਾ ਸੇਬ, ਹਾਹਾ ਹਾਥੀ, ਕੱਕਾ ਕੇਲਾ, ਖੱਖਾ ਖੀਰਾ, ਗੱਗਾ ਗਮਲਾ, ਕੱਗਾ ਕਰ, ਐਂਗਾ ਕੰਗਣ, ਚੱਚਾ ਚਾਬੀ, ਛੱਛਾ ਛਤਰੀ, ਜੱਜਾ ਜਹਾਜ, ਝੱਜਾ ਚੰਡਾ, ਇੰਗਾ ਜੰਗ, ਟੈਂਕਾ ਟਮਾਟਰ, ਠੱਠਾ ਠੱਪਾ, ਡੱਡਾ ਡੱਡੂ, ਡੱਡਾ ਟੋਲ, ਡਾਣਾ ਲੱਸਣ, ਤੱਤਾ ਤਬਲਾ, ਥੱਥਾ ਥੈਲਾ, ਦੱਦਾ ਦੁੱਧ, ਦੱਦਾ ਧਾਗਾ, ਨੰਨਾ ਨਿੰਬੂ, ਪੱਪਾ ਪਤੰਗ, ਫੱਫਾ ਫੁੱਲ, ਬੱਬਾ ਬਾਂਦਰ, ਬੱਬਾ ਭਾਂਡੇ, ਮੰਮਾ ਮੱਛੀ, ਯਈਆ ਯੱਕਾ, ਰਾਰਾ ਰੰਗ, ਲੱਲਾ ਲੱਡੂ, ਵਾਵਾ ਵਾਜਾ, ਰਾੜਾ ਕੜੀ। ਆਓ ਬੱਚਿਓ ਅੱਗੇ ਚੱਲਦੇ ਹਾਂ। ਹੁਣ ਆਪਾਂ ਨੂੰ ਤਰਤੀਬ ਅਨੁਸਾਰ ਸਹੀ ਅੱਖਰ ਚੁਣੋ, ਸਾਨੂੰ ਸਹੀ ਅੱਖਰ ਚੁਣਨੇ ਆ। ਇੱਥੋਂ ਸ਼ੁਰੂ ਕੀਤਾ ਗਿਆ, ਊੜਾ ਉੱਠ, ਐੜਾ ਅੰਗੂਰ, ਇੱਥੇ ਕੀ ਆਏਗਾ, ਐੜਾ ਤੇ ਐੜਾ ਲਿਖ ਕੇ ਆਪਾਂ ਇੱਥੇ ਚੱਕਰ ਮਾਰਤਾ, ਗੋਲਾ ਮਾਰਤਾ, ਐੜਾ ਅੰਗੂਰ, ਈੜੀ ਇੱਟ, ਸੱਸਾ ਸੇਬ, ਹਾਹਾ ਹਾਥੀ, ਕੱਕਾ ਕੇਲਾ, ਖੱਖਾ ਖੀਰਾ, ਆ ਮਾਰਤਾ ਖੱਖੇ ਖੀਰੇ ਤੇ ਚੱਕਰ, ਗੱਗਾ ਗਮਲਾ, ਕੱਗਾ ਕਰ, ਐਂਗਾ ਕੰਗਣ, ਚੱਚਾ ਚਾਬੀ, ਛੱਛਾ ਛਤਰੀ, ਜੱਜਾ ਜਹਾਜ, ਚੱਜਾ ਚੰਡਾ, ਇੰਗਾ ਜੰਗ, ਟੈਂਕਾ ਟਮਾਟਰ, ਠੱਠਾ ਠੱਪਾ, ਡੱਡਾ ਡੱਡੂ, ਡੱਡਾ ਟੋਲ, ਇੱਥੇ ਕੀ ਆਏਗਾ ਬੱਚਿਓ, ਸ਼ਾਬਾਸ਼, ਨੰਨਾ ਨੀ ਆਏਗਾ, ਇੱਥੇ ਗਲਤ ਲਿਖਿਆ ਹੋਇਆ, ਆਪਾਂ ਠੀਕ ਕਰ ਦਾਂਗੇ, ਨਾਣਾ ਲੱਸਣ ਆਏਗਾ, ਇਹ ਵੀ ਗਲਤ ਦਿੱਤਾ ਹੋਇਆ ਤੇ ਇੱਥੇ ਨਾਣਾ ਲੱਸਣ ਲਿਖਤਾ। ਅੱਗੇ ਵਧਦੇ ਹਾਂ, ਤੱਤਾ ਤਬਲਾ, ਥੱਥਾ ਥੈਲਾ, ਦੱਦਾ ਦੁੱਧ, ਧੱਦਾ ਧਾਗਾ, ਨੰਨਾ ਨਿੰਬੂ, ਪੱਪਾ ਪਤੰਗ, ਫੱਫਾ ਫੁੱਲ, ਬੱਬਾ ਬਾਂਦਰ, ਪੱਪਾ ਭਾਂਡੇ, ਮੰਮਾ ਮੱਛਲੀ ਜਾਂ ਮੱਛੀ, ਯਈਆ ਯੱਕਾ, ਰਾਰਾ ਰੰਗ, ਲੱਲਾ ਲੱਡੂ, ਵੱਵਾ ਵਾਜਾ, ਰਾੜਾ ਕੜੀ, ਸ਼ਸ਼ਾ ਸ਼ੇਰ, ਖੱਖਾ ਖਰਬੂਜਾ, ਗ
ਗੱਗਾ ਗੁਬਾਰਾ, ਜ਼ੱਜ਼ਾ ਜ਼ੰਜੀਰ, ਫੱਫਾ ਫੀਤੇ, ਲੱਲਾ ਬੱਦਲ। ਠੀਕ ਹੈ ਬੱਚਿਓ, ਅੱਗੇ ਕਿਹਾ ਗਿਆ ਹੈ ਆਓ ਸੁੰਦਰ ਲਿਖੀਏ। ਤੇ ਇੱਥੇ ਸੁੰਦਰ ਸਭ ਤੋਂ ਪਹਿਲਾਂ ਲਿਖਿਆ ਗਿਆ ਹੈ ਸਾਡੇ ਲਈ ਹਾਹਾ ਹਾਥੀ। ਹੁਣ ਆਪਾਂ ਦੇਖਣਾ ਹੈ ਵੀ ਹਾਹਾ ਹਾਥੀ ਕਿਵੇਂ ਲਿਖਣਾ। ਦੇਖੋ ਬੱਚਿਓ, ਇਹ ਲਾਈਨਾਂ ਦੇ ਵਿੱਚ ਤੁਸੀਂ ਇੱਕ ਸਿੱਧੀ ਲਾਈਨ ਤੇ ਇੰਜ ਕਰਕੇ ਮੋੜਨਾ ਹੈ। ਪਹਿਲਾਂ ਤੁਸੀਂ ਕੀ ਕਰਨਾ, ਆਓ ਸਿੱਖੀਏ। ਇੱਥੇ ਤੁਸੀਂ ਇੱਕ ਸਿੱਧੀ ਲਕੀਰ ਮਾਰਨੀ ਹੈ, ਇੱਥੇ ਥੱਲੇ ਵੀ ਇੱਕ ਸਿੱਧੀ ਲਕੀਰ, ਸਿੱਧੀ ਲਕੀਰ, ਸਿੱਧੀ ਲਕੀਰ। ਉਸ ਤੋਂ ਬਾਅਦ ਉਹ ਸਿੱਧੀ ਲਕੀਰ ਨੂੰ ਇੰਜ ਸਿੱਧਾ ਥੱਲੇ ਲੈ ਕੇ ਆਉਣਾ ਹੈ, ਸਿੱਧੀ ਲਕੀਰ ਨੂੰ ਇੰਜ ਥੱਲੇ ਥੱਲੇ ਤੇ ਥੱਲੇ ਸਿੱਧਾ ਲੈ ਕੇ ਆਉਣਾ। ਠੀਕ ਹੈ ਬੱਚੋ, ਆ ਮੋੜਨਾ ਨਹੀਂ ਹੈ ਅਜੇ ਤੁਹਾਨੂੰ, ਇੱਥੇ ਜਿਵੇਂ ਮੈਂ ਮੋੜਤਾ ਸਿੱਧਾ ਲਕੀਰ ਥੱਲੇ ਲੈ ਕੇ ਆਉਣੀ। ਤੀਜੀ ਜਵਾਰੀ ਚ ਆਪਾਂ ਕੀ ਕਰਨਾ, ਉਹ ਸਿੱਧੀ ਲਕੀਰ ਜਿਹੜੀ ਥੱਲੇ ਲੈ ਕੇ ਆਈ ਸੀ ਉਹਨੂੰ ਮੋੜ ਦੋ, ਉੱਤੇ ਤੱਕ ਲੈ ਜਾਓ, ਦੂਜੀ ਲਾਈਨ ਤੱਕ। ਸਿੱਧੀ ਲਕੀਰ ਥੱਲੇ ਉਹਨੂੰ ਮੋੜ ਦੋ, ਸਿੱਧੀ ਲਕੀਰ ਥੱਲੇ ਉਹਨੂੰ ਮੋੜ ਦੋ, ਸਿੱਧੀ ਲਕੀਰ ਥੱਲੇ ਉਹਨੂੰ ਮੋੜ ਦੋ, ਤੇ ਅਖੀਰ ਸਿੱਧੀ ਲਕੀਰ ਥੱਲੇ ਮੋੜ ਕੇ ਫੇਰ ਤੋਂ ਮੋੜ ਦੋ, ਸਿੱਧੀ ਲਕੀਰ ਥੱਲੇ ਮੋੜ ਕੇ ਇੱਕ ਵਾਰ ਫੇਰ ਮੋੜ ਦੋ, ਸਿੱਧੀ ਲਕੀਰ ਥੱਲੇ ਮੋੜ ਦੋ, ਸਿੱਧੀ ਲਕੀਰ ਥੱਲੇ ਇੰਚ ਕਰਕੇ ਮੋੜ ਦੋ। ਤੇ ਬੱਚਿਓ ਤੁਸੀਂ ਬੋਲਦੇ ਬੋਲਦੇ ਫਿਰ ਇੱਕ ਵਾਰ ਇੱਥੇ ਲਿਖਣਾ ਹੈ ਹਾਹਾ ਹਾਥੀ, ਬੋਲਦੇ ਬੋਲਦੇ ਹਾਹਾ ਹਾਥੀ। ਠੀਕ ਹੈ ਬੱਚਿਓ, ਅੱਗੇ ਵੱਧਦੇ ਆ। ਹੁਣ ਇਹ ਆ ਗਿਆ ਰਾਰਾ, ਰਾਰਾ ਤੋਂ ਹੁੰਦਾ ਹੈ ਰੰਗ, ਉਦਾਂ ਹੀ ਲਿਖਣੇ ਜਿੱਦਾਂ ਹਾਹਾ ਹਾਥੀ ਲਿਖਿਆ, ਫਰਕ ਕੀ ਆ ਦੇਖੋ, ਹੁਣ ਹੀ ਦੱਸਾਂਗੀ। ਆਪਾਂ ਇੱਥੇ ਥਾਂ ਛੱਡਦੀ ਸੀ, ਇਸ ਚ ਰਾਰਾ ਰੰਗ ਚ ਤੁਸੀਂ ਥਾਂ ਨਹੀਂ ਛੱਡਣੀ। ਹਾਹਾ ਚ ਆਪਾਂ ਕਿੱਦਾਂ ਕੀਤਾ ਸੀ, ਇੰਜ ਘੁਮਾ ਕੇ ਥਾਂ ਛੱਡਦੀ ਸੀ, ਰਾਰੇ ਚ ਤੁਸੀਂ ਇੰਜ ਕਰਕੇ ਬੰਦ ਕਰ ਦੇਣਾ। ਬਾਕੀ ਸਭ ਬਿਲਕੁਲ ਸੇਮ ਟੂ ਸੇਮ, ਪਹਿਲਾਂ ਲਕੀਰ ਮਾਰੋ, ਲਕੀਰ ਲਕੀਰ ਲਕੀਰ, ਫਿਰ ਉਹੀ ਕੰਮ, ਲਕੀਰ ਨੂੰ ਸਿੱਧਾ ਥੱਲੇ ਲਿਆਓ, ਲਕੀਰ ਨੂੰ ਸਿੱਧਾ ਥੱਲੇ ਲਿਆਓ, ਲਕੀਰ ਨੂੰ ਸਿੱਧਾ ਥੱਲੇ ਲਿਆਓ, ਲਕੀਰ ਨੂੰ ਸਿੱਧਾ ਥੱਲੇ ਲਿਆਓ। ਉਸ ਤੋਂ ਬਾਅਦ ਬੇਟਾ ਉਹਨੂੰ ਥੱਲੇ ਲਿਆ ਕੇ ਇੰਚ ਕਰਕੇ ਮੋੜ ਦੋ, ਮੋੜ ਦੋ। ਠੀਕ ਹੈ ਬੱਚਿਓ, ਫਿਰ ਉਸ ਤੋਂ ਬਾਅਦ ਅਖੀਰ ਚ ਰਾਰਾ ਬਣ ਗਿਆ, ਉਹਨੂੰ ਬੰਦ ਕਰ ਦੋ, ਰਾਰਾ ਬਣ ਗਿਆ ਬੰਦ, ਰਾਰਾ ਰੰਗ, ਰਾਰਾ ਰੰਗ, ਇੱਥੇ ਵੀ ਰਾਰਾ ਰੰਗ, ਰਾਰਾ ਰੰਗ, ਰਾਰਾ ਰੰਗ। ਇੰਚ ਬੋਲਦੇ ਬੋਲਦੇ ਤੁਸੀਂ ਕਿਤਾਬ ਚ ਪੜ੍ਹਨਾ। ਅੱਗੇ ਦੇਖਦੇ ਆ ਗੱਗਾ ਗਮਲਾ, ਇਹ ਵੀ ਬਿਲਕੁਲ ਉਦਾਂ ਹੀ ਲਿਖਣਾ। ਤੁਸੀਂ ਪਹਿਲਾਂ ਸਿੱਧੀ ਲਕੀਰ ਮਾਰੋ, ਫਿਰ ਇੱਥੇ ਆ ਦੇਖੋ ਸਿੱਧੀ ਲਕੀਰ, ਸਿੱਧੀ ਲਕੀਰ, ਸਿੱਧੀ ਲਕੀਰ, ਉਸ ਤੋਂ ਬਾਅਦ ਥੱਲੇ ਲਿਆ ਕੇ ਇੰਜ ਇਸਨੂੰ ਮੋੜ ਦੋ, ਥੱਲੇ ਲਿਆ ਕੇ ਇੰਜ ਇਸਨੂੰ ਮੋੜ ਦੋ, ਥੱਲੇ ਲਿਆ ਕੇ ਮੋੜ ਦੋ, ਥੱਲੇ ਲਿਆ ਕੇ ਮੋੜ ਦੋ, ਤੇ ਫੇਰ ਬੱਚਿਓ ਜਿਹੜਾ ਤੁਸੀਂ ਮੋੜਿਆ ਸੀ ਉਹਨੂੰ ਬੰਦ ਕਰ ਦੋ। ਠੀਕ ਹੈ, ਥੱਲੇ ਲਿਆ ਕੇ ਮੋੜ ਕੇ ਬੰਦ ਕਰ ਦੋ, ਜਿਵੇਂ ਆਪਾਂ ਹੁਣੀ ਰਾਰਾ ਰੰਗ ਲਿਖਿਆ ਸੀ ਆਲੂ। ਠੀਕ ਹੈ, ਅਗਲੀ ਵਾਰੀ ਚ ਜਿਹੜਾ ਮੋੜਤਾ ਉਹ ਵੀ ਲਿਖ ਦੋ ਤੇ ਇੱਕ ਲਕੀਰ ਵੀ ਮਾਰ ਦੋ, ਰਾਰੇ ਅੱਗੇ ਇੱਕ ਲਕੀਰ ਮਾਰ ਦੋ। ਆ ਬਣ ਗਿਆ ਤੁਹਾਡਾ ਗੱਗਾ ਗਮਲਾ ਇੰਚ।
ਗੱਗਾ ਗਮਲਾ ਨੇੜੇ ਨੇੜੇ ਲਿਖਿਓ ਬੇਟਾ, ਰਾੜਾ ਇੰਜ ਤੇ ਇੱਕ ਲਕੀਰ, ਗੱਗਾ ਗਮਲਾ। ਦੁਬਾਰ ਤੋਂ ਲਿਖ ਲੈਂਦੇ ਆ, ਲਕੀਰ ਰਾਰਾ ਗਮਲਾ, ਗੱਗਾ ਗਮਲਾ। ਠੀਕ ਹੈ ਬੱਚਿਓ, ਜਦ ਤੁਹਾਡੇ ਤੋਂ ਗਲਤੀ ਹੋ ਜੇ ਉਹਨੂੰ ਮਿਟੋ ਕੇ ਫੇਰ ਦੁਬਾਰ ਤੋਂ ਲਿਖਣਾ ਹੈ, ਗੱਗਾ ਗਮਲਾ। ਠੀਕ ਹੈ, ਹੁਣ ਅਗਲੀ ਕਲਾਸ ਚ ਆਪਾਂ ਕੱਕਾ ਲਿਖਣਾ ਸਿੱਖਾਂਗੇ ਵੀ ਕਿਵੇਂ ਕੱਕਾ ਲਿਖੀਦਾ ਹੈ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ, ਕੱਕਾ ਕੇਲਾ ਅਗਲੀ ਕਲਾਸ ਚ।